ਸਤਿ ਸ਼੍ਰੀ ਅਕਾਲ ਦੋਸਤੋ, ਅਸੀਂ ਇਸ ਟਾਈਮ ਖੜ੍ਹੇ ਹਾਂ ਅਰਬਨ ਸਟੇਟ ਫੇਸ 1 ਦੇ ਵਿੱਚ, ਅਤੇ ਇੱਥੋਂ ਦੇ ਲੋਕਾਂ ਤੋਂ ਜਾਣਾਂਗੇ ਕਿ ਉਹ ਕਿਹੜੀ ਪਾਰਟੀ ਨੂੰ ਸਪੋਰਟ ਕਰ ਰਹੇ ਨੇ, ਕਿਹੜੀ ਪਾਰਟੀ ਨੂੰ ਵੋਟ ਪਾਉਣਗੇ। ਸਰ, ਸਤਿ ਸ਼੍ਰੀ ਅਕਾਲ ਸਰ। ਸਤਿ ਸ਼੍ਰੀ ਅਕਾਲ ਸਰ। ਸਭ ਤੋਂ ਪਹਿਲਾਂ ਤੁਸੀਂ ਇਹ ਦੱਸੋ ਕਿ ਤੁਸੀਂ ਕਿਹੜੀ ਪਾਰਟੀ ਨੂੰ ਵੋਟ ਪਾ ਰਹੇ ਹੋ ਅਤੇ ਕਿਉਂ? APIU। ਅਤੇ ਤੁਸੀਂ ਇਹ ਮਤਲਬ ਕਿ ਕਿਉਂ ਚੁਣੀ ਹੈ? ਕਿਉਂਕਿ ਜੀ ਨਵਾਂ ਕੁਛ ਆਵੇ। ਅਤੇ ਕੀ ਮੁੱਦੇ ਲੈ ਕੇ ਖੜ੍ਹੇ ਹੋਏ ਨੇ? ਮੁੱਦੇ ਤਾਂ ਇਹ ਹੈ ਵੀ ਸਮਾਜ 'ਚ ਵਧੀਆ ਕੁਛ ਹੋਵੇ, ਇਸ ਕਰ ਮਤਲਬ ਸਭ ਤੋਂ ਵੱਧ ਵੋਟਾਂ ਪਾ ਕੇ ਕਾਮਯਾਬ ਕਰਾਂਗੇ, ਕਿਉਂਕਿ ਅਸੀਂ ਹੋਰ ਪਾਰਟੀਆਂ ਤੋਂ ਮਤਲਬ ਅੱਕ ਚੁੱਕੇ ਹਾਂ, ਕਿਉਂਕਿ ਉਹਨਾਂ ਨੇ ਭ੍ਰਿਸ਼ਟਾਚਾਰ ਔਰ ਜੋ ਵੀ ਹੈ ਮਤਲਬ ਕਰਪਸ਼ਨ ਉਹਨਾਂ ਨੇ ਖਤਮ ਨਹੀਂ ਕੀਤੀ। ਇਸ ਲਈ ਮਤਲਬ ਬੇਰੁਜ਼ਗਾਰੀ ਔਰ ਬਾਕੀ ਹੋਰ ਮੁੱਦੇ ਉਹਨਾਂ ਨੇ ਕੋਈ ਨਹੀਂ ਚੱਕਿਆ, ਇਸ ਲਈ ਅਸੀਂ ਇਸ ਪਾਰਟੀ। ਪਿਛਲੇ 5 ਸਾਲਾਂ ਦੇ ਵਿੱਚ ਮੋਦੀ ਸਰਕਾਰ ਸੀ, ਮੋਦੀ ਸਰਕਾਰ ਤੋਂ ਕੀ ਪ੍ਰੋਬਲਮ ਆਈ ਹੈ ਤੁਹਾਨੂੰ? ਉਹਨਾਂ ਨੇ ਜੀ ਮਤਲਬ 15 ਲੱਖ ਹਰ ਇੱਕ ਬੰਦੇ ਨੂੰ ਕਿਹਾ ਵੀ ਅਸੀਂ 15 ਲੱਖ ਰੁਪਈਆ ਤੁਹਾਡੀ ਖਾਤੇ 'ਚ ਪਾਵਾਂਗੇ, ਹਾਲਾਂਕਿ ਉਹਨਾਂ ਨੇ ਲੁੱਟਿਆ ਕਸੁੱਟਿਆ ਸਾਰੇ ਲੋਕਾਂ ਨੂੰ ਸਾਡੇ ਜੇਬਾਂ 'ਚੋਂ। ਅੱਜ ਦਾ ਉਹ ਯੁੱਗ ਹੈ, ਗਰੀਬ ਬੰਦਾ ਇੱਕ ਬੁਰਕੀ ਵੀ ਖਾਵੇ ਉਸ 'ਤੇ ਵੀ ਟੈਕਸ ਲਾਇਆ ਮੋਦੀ ਨੇ, ਇਸ ਲਈ ਮਤਲਬ ਅਸੀਂ ਮੋਦੀ ਨੂੰ ਕੋਈ ਵੋਟ ਨਹੀਂ ਪਾਉਣੀ। ਇਹ ਮੁੱਦਾ ਜਿਹੜਾ ਤੁਸੀਂ, ਕੋਈ ਮੁੱਦਾ ਕੋਈ ਵੀ ਹੋ, ਅਸੀਂ ਪੰਜਾਬ ਦੇ ਅੰਦਰ ਨਵੀਂ ਸਰਕਾਰ ਲਿਆਉਣਾ ਚਾਹੁੰਦੇ ਹਾਂ। ਅਕਾਲੀ ਕਾਂਗਰਸ ਅਕਾਲੀ ਦਲ ਨੂੰ ਗੰਦ ਪਾਇਆ ਦੋ ਨੇ, ਤੀਜੀ ਪਾਰਟੀ ਨੂੰ ਆਉਣ ਨਹੀਂ ਦਿੰਦੇ। ਪਿੱਛੇ ਆਮ ਆਦਮੀ ਪਾਰਟੀ ਆਈ, ਇਹ ਇੱਕ ਹੋ ਗਏ, ਇੱਕ ਦੂਜੇ ਕੇ ਦੁਸ਼ਮਣ ਹੈ। ਇਸ ਕਰਕੇ ਜਨਤਾ ਇਹ ਚਾਹੁੰਦੀ ਹੈ ਬਦਲਾਓ, ਨਵੀਂ ਪਾਰਟੀ ਆਈ ਉਸਨੂੰ ਦੇਖੇ, ਪੁਰਾਣਾ ਕੁਛ ਨਹੀਂ ਦੇਖਣਾ ਚਾਹੁੰਦੀ। ਨਹੀਂ ਦੇਖੇਗੇ, ਪਹਿਲਾਂ ਤਾਂ ਪਾਰਟੀ ਕੋਈ ਕਾਮਯਾਬੀ ਨਹੀਂ ਹੋਈ ਪੰਜਾਬ ਅੱਜ ਤੱਕ, ਉਮੀਦ ਤੋਂ ਬਾਅਦ 'ਚੋਂ ਦੇਖੇ ਨਾ, ਜਿਨ੍ਹਾਂ ਤੋਂ ਆਪਣੇ ਪਿੱਛੇ ਰਾਜ ਦੇ ਇਹਨਾਂ ਤੋਂ ਉਮੀਦ ਖਤਮ ਹੈ। ਨਵੀਂ ਪਾਰਟੀ ਤੋਂ ਉਮੀਦ ਜਦ ਜਿੱਤੇਗੀ ਫਿਰ ਲੈਣੀ ਆਪਾਂ, ਉਹਨੂੰ ਫਿਰ ਦੇਖੇਗੇ ਆਪਾਂ। ਜਿਵੇਂ ਕਿ ਤੁਸੀਂ ਸੁਣਿਆ ਕਿ ਲੋਕਾਂ ਦਾ ਨਵੀਂ ਪਾਰਟੀ ਪ੍ਰਤੀ ਕੀ ਕਹਿਣਾ, ਪਰ ਤੁਹਾਨੂੰ ਕੀ ਲੱਗਦਾ ਕਿ ਪਟਿਆਲਾ ਤੋਂ ਕਾਂਗਰਸ ਦੇ ਉਮੀਦਵਾਰ ਮਹਾਰਾਣੀ ਪਰਨੀਤ ਕੌਰ, ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਸੁਰਜੀਤ ਸਿੰਘ ਰੱਖੜਾ, ਆਮ ਆਦਮੀ ਪਾਰਟੀ ਦੇ ਉਮੀਦਵਾਰ ਨੀਨਾ ਮਿੱਤਲ, ਤੇ ਜੋ ਪਿਛਲੀ ਲੋਕ ਸਭਾ ਤੋਂ ਆਮ ਆਦਮੀ ਪਾਰਟੀ ਦੇ MP ਡਾਕਟਰ ਧਰਮਵੀਰ ਜੇਤੂ ਰਹੇ ਸਨ, ਜਿਨ੍ਹਾਂ ਨੇ ਮਹਾਰਾਣੀ ਪਰਨੀਤ ਕੌਰ ਨੂੰ ਹਰਾਇਆ ਸੀ, ਪਰ ਹੁਣ ਡਾਕਟਰ ਧਰਮਵੀਰ ਗਾਂਧੀ ਆਪਣੀ ਨਵੀਂ ਪਾਰਟੀ ਨਵਾਂ ਪੰਜਾਬ ਪਾਰਟੀ ਵੱਲੋਂ ਚੋਣ ਲੜ ਰਹੇ ਨੇ। ਪਰ ਹੁਣ ਵੇਖਣਾ ਇਹੀ ਹੋਵੇਗਾ ਕਿ ਇਹਨਾਂ ਦੀ ਟੱਕਰ ਵਿੱਚ ਇਹ ਨਵੀਂ ਉਭਰੀ ਪਾਰਟੀ ਦੇ ਉਮੀਦਵਾਰ ਹਰਪਾਲ ਸਿੰਘ ਇਹਨਾਂ ਦੀਆਂ ਵੋਟਾਂ ਨੂੰ ਤੋੜ ਸਕਣਗੇ ਜਾਂ ਫਿਰ ਨਹੀਂ। ਬਿਊਰੋ ਰਿਪੋਰਟ, ਪ੍ਰੈਸ ਪਬਲਿਕ ਨਿਊਜ਼।